ਨਿੱਕੇ ਜਿਹੇ ਬਦਵਾ ਫਿਰ ਵੱਖਰੀਆਂ ਤੁਹਾਂ ਲੈਣੀਆਂ ਕਿਆ ਦੇਖ ਕਰ ਲਓ ਨਾ ਤੁਸੀਂ ਰੋਟੀ 3 ਟਾਈਮ ਮੈਨੂੰ ਦਿਓ ਕੰਮ ਮੈਂ ਆਪਣੇ ਕਰਾਂਗਾ मैंने तो साहब पे दसिया यार कई बार नहीं होता बात रीसेट Talkback suspended. ਸਾਡੀ ਅੱਖ ਬੰਦ ਹੋਵੇ ਤੇਰੀ ਖੁੱਲੇ ਪੈ ਜਾਓ ਸਾਨੂੰ ਜਾਂਦੀ ਚਾਹੀਦੀ 2 ਮਿੰਟ ਉਹ ਵੀਰ ਜੀ ਮੈਂ ਤੁਹਾਡੇ ਨਾਲ ਇੱਕ ਵਾਰ ਗੱਲ ਕਰਨ ਕੋਈ ਕਰਾਂ ਮੂੰਹ ਕਰ ਛੱਡ ਮੂੰਹ ਕਰ ਉਦੋਂ ਵੇਖਦਾ ਮੈਨੂੰ ਤਾਂ ਵੇਚ ਕੇ ਖਾ ਰਿਹਾ ਇਹਨੂੰ ਤੁਸੀਂ ਪੈਸੇ ਦੇ ਦਿੰਦੇ ਹਾਂ ਮੂੰਹ ਕਰ ਰੱਖਿਆ ਉਹ ਗੱਲ ਕਰੋ कर ले ये क्या आखिर ये तो गई होया 5xx क्या ही करना बड़ी तो जहां से खाई हो या अला चल ओपन कर इंस्टॉल कर 5x ये और ये सिस्टम लगा सही त्रीजे नंबर क्विक नहीं वो जेड़ा अकाउंट लॉगिन है वो दे क्विक तो कर वो 6 कीता है 7 हो गया होना चल ओपन कर मैं तो सर्च नहीं आई ਤੁਹਾਡੀ ਦੁਕਾਨ ਤੇ ਆਉਣ ਦਾ ਭੈਣ 1.5 ਘੰਟਾ ਲੱਗਣਾ ਪਵੇ ਲੈਣ ਚ ਹੁਣ ਯਾਦ ਹੈ ਫਿਰ ਬਰੀਕ ਹੈ ਚਾਰਜਰ ਤੇ ਲਈ ਜਾਓ ਥਲਾ ਕੇ ਰੱਖ ਲਵੇ ਥੋੜੀ ਦੇਰ ਜਾਂ ਮੈਂ ਡੱਡੂ ਤੇ ਲਾ ਛੱਡਦਾ ਕੋਈ ਅੱਧਾ ਪੌਣਾ ਘੰਟਾ ਮੈਨੂੰ ਫਿਰ ਆਉਣਾ ਪਿਆ ਘਰੋਂ ਤੁਹਾਨੂੰ ਪਤਾ ਬਿਸਰੇ ਬੰਦਾ ਵੜ ਜਾ ਰਜਾਈਏ ਚ ਫੇਰ ਕਿੱਥੇ ਨਿਕਲਣਾ ਇਹ ਸੌਦਾ ਵੀ ਉਹ ਵੱਲ ਹੋਵੇ ਹਾਂ ਰੋ ਕੇ ਬਣਾ ਕੇ ਮਾਰ ਜਾ ਢੋਣਾ केड़ा नीड इंटर कैप्चा है 5 मिनट चलाना ये तो मरी पई है क्या आ नहीं गया शॉर्टकट अच्छा ये डडू चार्जर जो तेज होता कम नहीं ये नाल ये है कि जेडी मरी हुई है ओदे थोड़ा जिहा साह आवेंदा ते फिर अगो चार्ज कर केड़ी लाई ये तू अपनी कोई ला जेडी मर्जी फिर मैं आया रुकू आया गड्डी का टायर वा करो आगे चेक ओ लाल है NIMI टायर चेक करो आगे वा आया NIMI मैं बिस्मिल्लाह करा हुण इन्नू जान दे मैं हेठू तो 2-3 बारी करा मैं इन्हां दी आवाज पूरी कर चल रीस्टार्ट मार दे इस तो होती पार लग गई कमरा
ਫੋਟੋ ਆਈ ਹੈ ਉਹ ਵਿੱਚ ਬਲਰ ਕਰ ਛੱਡੀ ਉਹ ਜਿਹੜਾ ਵਿੱਚ ਐਡ ਵੀ ਸੋਹਣਾ ਜਿਹਾ ਆਇਆ ਹੈ ਨਹੀਂ ਉਹ ਨਹੀਂ ਹੁਣ ਇਹ ਜਿਹੜੀ ਹੁਣ ਸਟਾਰਟ ਕੀਤੀ ਹੈ ਇਹ ਕਰਸਾਂ ਇਹ ਵੀ ਸ਼ੁਰੂ ਤੋਂ ਆਈ ਹੈ ਨਾ ਸਟਾਰਟ ਤੋਂ ਬਾਅਦ ਉਹਨਾਂ ਨੂੰ ਪਤਾ ਇਸ ਕੇ ਇੰਸਟਾਲ ਕੀਤਾ ਸ਼ੁਰੂ ਵਾਲੀ ਵੀ ਕੁਝ ਆਉਣੀ ਹੈ ਕੁਝ ਇਹ ਵੀ ਆਉਣੀ ਹੈ ਚਲੋ ਜਿਹੜੀ ਦੋਸਤੋ ਇਹ ਜਿਹੜੀ ਫੇਲ ਡਾਊਨਲੋਡ ਕਰਨੀ ਹੈ ਨਹੀਂ ਉਹ ਵਿੱਚੋਂ ਕਟਿੰਗ ਕਰ ਲਈ ਨਾ ਜਿਹੜੀ ਸ਼ਾਇਦ ਡਾਊਨਲੋਡ ਕਰਦਾ ਨਾ ਉਹ ਇੰਜੇ ਮੈਂ ਇੰਜੀ ਕਰਦਾ ਡਾਊਨਲੋਡ ਤਾਂ ਕਲਿੱਕ ਹੋਰ ਆਉਂਦੀ ਹੈ ਲੇਕਿਨ ਹੁੰਦੀ ਡਾਊਨਲੋਡ ਹੋਰ ਪਈ ਹੈ ਉਹ ਇੰਜੀ ਸਮਝ ਆਉਂਦੀ ਹੈ ਵੀ ਇਹਦੇ ਤੇ ਕਲਿੱਕ ਕੀਤੀ ਸੇ ਡਾਊਨਲੋਡ ਹੋ ਰਹੀ ਨਹੀਂ ਕਰ ਪਤਾ ਹੀ ਨਾ ਲੱਗੇ ਇਨਕੇ ਮੈਂ ਕਰ ਲਵਾਂ ਜਿੱਥੋਂ ਡਾਊਨਲੋਡ ਤਾਂ ਕਲਿੱਕ ਕਰੀਏ ਤਾਂ ਡਾਊਨਲੋਡ ਹੁੰਦੀ ਹੈ ਬਾਅਦ ਇੰਸਟਾਲ ਨਾ ਕਰਨ ਲੱਗਦੇ ਇੰਸਟਾਲਿੰਗ ਵਿੱਚ ਅੱਧੀ ਇੰਸਟਾਲਿੰਗ ਪੁਰਾਣੀ ਹੋਵੇ ਅੱਧੀ ਨਵੀਂ ਹੋਵੇ Talkback suspended. ਚਲੋ ਜੀ ਨੈਕਸਟ ਹੈ ਪਹਿਲਾਂ ਟਾਕ ਬੈਕ ਬੰਦ ਕਰ ਬੰਦ ਆ ऑन कर ये तो टॉप के कोई नहीं Next button. मोबाइल जी तो जितने Showing टाइम items 1 to लाते 7 of 10. Double tap to activate. हौली हौली दिन पता Talkback लग गया सी suspended. 6 तक किवें आंदा ते 7 तक किवें आंदा ਇਹ ਕਿਦੋਂ ਆਉਂਦਾ ਪਿਆ अंजे अलाउ की थी ना वेख के कीता गा सिक्के चल बस हो गया कामयाब हो गया हम बंदे भी आंदे पैन तो मैं वो मैं भी एक ही दा FRP में